ਹੈਲੋ ਸਟੂਡੈਂਟਸ, ਇੰਗਲਿਸ਼ ਦੇ ਵਿੱਚ ਆਪਾਂ ਲੈਸਨ ਨੰਬਰ 3 ਕਰ ਰਹੇ ਹਾਂ। ਲੈਸਨ ਦਾ ਨੇਮ ਆ ਸੇਫਟੀ ਰੂਲਸ। ਸੋ ਆਪਾਂ ਐਕਸਰਸਾਈਜ਼ ਕਰ ਰਹੇ ਹਾਂ ਇਹਦੇ ਵਿੱਚ। ਅੱਜ ਜੋ ਆਪਾਂ ਕਰਾਂਗੇ ਕੁਐਸਚਨ ਨੰਬਰ ਬੀ। ਰੀਡ ਦਾ ਵਰਡਸ ਅਲਾਉਡ, ਲਿਸਨ ਕੇਅਰਫੁਲੀ, try to identify the different sounds of C. For example, C in cat sound K and C in I sound S. Okay students, these are consonant sounds. ਆਪਾਂ ਪਹਿਲਾਂ ਹਰੇਕ ਕੌਨਸੋਨੈਂਟ ਦੀ ਅਲੱਗ-ਅਲੱਗ ਸਾਊਂਡਸ ਕੀਤੀਆਂ ਨੇ, ਹੈ ਨਾ। ਤਾਂ ਉਹਨਾਂ ਵਿੱਚੋਂ ਆਪਾਂ ਅੱਜ ਕਰਾਂਗੇ C ਦੀ ਸਾਊਂਡ। ਓਕੇ, 2 ਕਾਲਮਸ ਬਣੇ ਹੋਏ ਆ। ਰੀਡ ਦਾ ਵਰਡਸ ਅਲਾਉਡ, ਵਰਡਸ ਨੂੰ ਉੱਚੀ ਆਵਾਜ਼ ਵਿੱਚ ਪੜ੍ਹਨਾ ਹੈ। ਅਲਾਉਡ ਮੀਨਸ ਉੱਚੀ। ਲਿਸਨ ਕੇਅਰਫੁਲੀ, ਧਿਆਨ ਨਾਲ ਸੁਣਨਾ ਹੈ। ਟਰਾਈ ਟੂ ਆਈਡੈਂਟੀਫਾਈ ਦ ਡਿਫਰੈਂਟ ਸਾਊਂਡਸ ਆਫ ਸੀ। ਹਾਂਜੀ, ਆਈਡੈਂਟੀਫਾਈ ਮੀਨਸ ਪਛਾਣ ਕਰਨਾ। ਸੀ ਦੀਆਂ ਅਲੱਗ-ਅਲੱਗ ਆਵਾਜ਼ਾਂ ਦੀ ਪਛਾਣ ਕਰਨ ਦੀ ਕੋਸ਼ਿਸ਼ ਕਰਨੀ ਹੈ। ਫੋਰ ਐਗਜ਼ਾਮਪਲ, ਉਦਾਹਰਣ ਦੇ ਤੌਰ 'ਤੇ ਸੀ ਇਨ ਕੈਟ ਸਾਊਂਡਸ ਕ। ਹਾਂਜੀ, ਜੋ ਫਸਟ ਕਾਲਮ ਬਣਿਆ ਹੈ ਇਹਦਾ ਫਸਟ ਵਰਡ ਕੀ ਹੈ? ਕੈਟ। ਸੋ ਕੈਟ ਦੇ ਵਿੱਚ ਸੀ ਦੀ ਸਾਊਂਡ ਕੀ ਹੈ? ਕ। ਕ, ਕੈਟ। ਓਕੇ, ਐਂਡ ਸੀ ਇਨ ਆਈਸਕ੍ਰੀਮ ਸੀ ਇਨ ਆਈਸ ਸਾਊਂਡਸ ਸ। ਓਕੇ, ਜੋ ਸੈਕਿੰਡ ਕਾਲਮ ਹੈ ਇਹਦੇ ਵਿੱਚ ਹੈ ਸੀ ਦੀ ਸਾਊਂਡ ਸ, ਆਈਸ ਸ। ਓਕੇ, ਗॉट ਇਟ। ਇਹ ਵਾਲੇ ਵਰਡਸ ਸੀ ਤੋਂ ਸਟਾਰਟ ਹੋ ਰਹੇ ਨੇ, ਤਾਂ ਇਸ ਲਾਈਨ ਦੇ ਵਿੱਚ ਵਰਡਸ ਨੇ ਉਹਨਾਂ ਦੀ ਸਾਊਂਡ ਕਿਸ ਤੋਂ ਸ਼ੁਰੂ ਹੋ ਰਹੀ ਆ? ਕ ਤੋਂ। ਓਕੇ, ਹੁਣ ਆਪਾਂ ਨੂੰ ਪਤਾ ਲੱਗਿਆ ਕਿ ਸੀ ਦੀਆਂ 2 ਸਾਊਂਡਸ ਨੇ। ਫਸਟ ਸਾਊਂਡ ਇਜ਼ ਕ ਐਂਡ ਸੈਕਿੰਡ ਸਾਊਂਡ ਇਜ਼ ਸ। ਓਕੇ, ਹੁਣ ਆਪਾਂ ਆਹ ਵਰਡਸ ਪੜ੍ਹਦੇ ਹਾਂ ਅਤੇ ਸੀ ਦੀਆਂ ਜੋ ਅਲੱਗ-ਅਲੱਗ ਸਾਊਂਡਸ ਨੇ ਉਹਦੇ ਬਾਰੇ ਆਪਾਂ ਨੌਲੇਜ ਲੈਂਦੇ ਹਾਂ, ਪਛਾਣ ਕਰਦੇ ਹਾਂ ਸਾਊਂਡਸ ਦੀ, ਅਲੱਗ-ਅਲੱਗ ਸਾਊਂਡਸ ਦੀ। ਓਕੇ, ਫਸਟ ਆਫ ਆਲ ਆਪਾਂ ਫਸਟ ਕਾਲਮ ਪੜ੍ਹਾਂਗੇ CAT। ਦੇਖੋ CAT, ਕੈਟ। ਕਿਹੜੀ ਸਾਊਂਡ ਹੈ? ਕ। CORN, ਕੌਰਨ। ਕ, ਕੌਰਨ। COMB, ਕੌਂਬ। ਕ, ਕੌਂਬ। ਵਰਡਸ ਤਾਂ ਸੀ ਤੋਂ ਸਟਾਰਟ ਹੋ ਰਹੇ ਨੇ, ਲੇਕਿਨ ਸਾਊਂਡ ਕਿਸ ਚੀਜ਼ ਦੀ ਆ ਰਹੀ ਆ? ਕ। ਓਕੇ, CAKE, ਕੇਕ। CAKE, ਕੇਕ। CUB, ਕਬ। CUB, ਕਬ। ਕਿਸ ਚੀਜ਼ ਦੀ ਸਾਊਂਡ ਆਈ? ਕ। COP, ਕੌਪ। ਸਾਊਂਡ ਕਿਸ ਚੀਜ਼ ਦੀ ਆਈ? ਕ। ਕ, ਕੌਪ। COLD, ਕੋਲਡ। ਓਕੇ, CARD, ਕਾਰਡ। ਸਮਝ ਲੱਗੀ ਸਟੂਡੈਂਟਸ? ਇਹ ਸਾਰੇ ਵਰਡਸ ਸਟਾਰਟ ਤਾਂ ਸੀ ਤੋਂ ਹੋ ਰਹੇ ਨੇ, ਲੇਕਿਨ ਸਾਊਂਡ ਆਪਾਂ ਇੱਥੇ ਸੀ ਦੀ ਕਰ ਰਹੇ ਹਾਂ, ਕ। ਓਕੇ, ਨੈਕਸਟ ਜੋ ਕਾਲਮ ਬਣਿਆ ਹੋਇਆ ਹੈ ਇਹਦੇ ਵਿੱਚ ਆਪਾਂ ਸੀ ਦੀ ਸਾਊਂਡਸ ਦੇਖਾਂਗੇ ਸ ਦੇ ਰੂਪ ਵਿੱਚ। ਠੀਕ ਹੈ, ਲੈਟਸ ਰੀਡ। ICE, ਆਈਸ। ਕਿਸ ਚੀਜ਼ ਦੀ ਸਾਊਂਡ ਆਈ? ਸ। ਲੈਟਰ ਕਿਹੜਾ ਹੈ? ਸੀ, ਲੇਕਿਨ ਸਾਊਂਡ ਕਿਸ ਚੀਜ਼ ਦੀ ਆ ਰਹੀ ਆ? ਸ ਦੀ। ICE, ਆਈਸ। CITY, ਸਿਟੀ। ਸ, ਸਿਟੀ। RICE, ਰਾਈਸ। FACE, face. PRICE, price. CIRCLE, circle, circle. PENCIL, pencil. CYCLE, cycle. हाँ जी स्टूडेंट्स, ਇਹ ਸੀ ਕੌਨਸੋਨੈਂਟ ਦੀਆਂ, ਸੀ ਲੈਟਰ ਦੀਆਂ 2 ਸਾਊਂਡਸ ਜਿਹਨੂੰ ਆਪਾਂ ਜਿਨ੍ਹਾਂ ਦੀ ਆਪਾਂ ਪਛਾਣ ਕੀਤੀ ਹੈ ਇਹ ਵਰਡਸ ਪੜ੍ਹ ਕੇ। ਠੀਕ ਹੈ, ਇਹਨਾਂ ਵਰਡਸ ਨੂੰ ਹੁਣ ਤੁਸੀਂ ਸੋਹਣੀ ਸੋਹਣੀ ਲਿਖਾਈ ਦੇ ਵਿੱਚ ਆਪਣੀ ਕਾਪੀ ਦੇ ਵਿੱਚ ਲਿਖਣਾ ਹੈ ਅਤੇ ਇਹਨਾਂ ਨੂੰ ਬੋਲ ਬੋਲ ਕੇ ਪ੍ਰੈਕਟਿਸ ਕਰਨੀ ਹੈ। ਐਂਡ ਇੱਕ ਹੋਰ ਗੱਲ, ਅਗਰ ਤੁਹਾਡੇ ਵੀ ਮਾਈਂਡ 'ਚ ਕੋਈ ਹੋਰ ਵਰਡਸ ਹੈਗੇ ਆ, ਹੈ ਨਾ, ਸੀ ਦੀਆਂ ਦੋਨੇ ਸਾਊਂਡਸ ਤੋਂ, ਸ ਐਂਡ ਕ ਤੋਂ ਸ਼ੁਰੂ ਹੋਣ ਵਾਲੇ, ਜਾਂ ਸ ਜਾਂ ਕ ਦਾ ਸਾਊਂਡ ਦਾ ਯੂਜ਼ ਹੋ ਰਿਹਾ ਜਿਹੜੇ ਵਰਡਸ ਦੇ ਵਿੱਚ, ਉਹ ਵੀ ਤੁਸੀਂ ਨਵੇਂ ਵਰਡਸ ਵੀ ਲਿਖਣੇ ਆ ਆਪਣੇ ਕੋਲੋਂ। ਓਕੇ।